ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਆੜਤੀਏ ਨੇ ਟਰੱਕ ਡਰਾਈਵਰ ਦੇ ਗੋਲੀ ਮਾਰ ਦਿੱਤੀ ਹੈ, ਜਿਸ ਕਰਕੇ ਟਰੱਕ ਡਰਾਈਵਰ ਦੀ ਜਾਨ ਚਲੀ ਗਈ ਹੈ। ਤਾਂ ਬੇਹੱਦ ਇਹ ਵੱਡਾ ਕਾਂਡ ਹੋਇਆ ਹੈ। FCI ਦਾ ਗੋਦਾਮ ਸੀ ਗੁਰਦਾਸਪੁਰ ਵਿਖੇ, ਜਿੱਥੇ ਟਰੱਕ ਕਣਕ ਲੈ ਕੇ ਪਹੁੰਚੇ ਸਨ, ਫਸਲਾਂ ਲੈ ਕੇ ਪਹੁੰਚੇ ਸਨ। ਉੱਥੇ ਆੜਤੀਆ ਵੀ ਆਪਣੇ ਕਾਫਲੇ ਦੇ ਨਾਲ, ਜਿਹੜੇ ਉਸਦੇ ਸਾਥੀ ਆੜਤੀਏ ਸੀ, ਉਹ ਵੀ ਆ ਰਹੇ ਸੀ। ਰਾਹ ਦੇ ਵਿੱਚ ਟਰੱਕ ਦੀ ਟੱਕਰ ਹੁੰਦੀ ਹੈ, ਟਰੱਕ ਟਕਰਾਉਣ ਤੋਂ ਬਾਅਦ ਆੜਤੀਆ ਇੰਨਾ ਅੱਗ ਬਬੂਲਾ ਹੋ ਜਾਂਦਾ ਹੈ ਕਿ ਉਹ ਆਪਣਾ ਪਰਸਨਲ ਰਿਵੋਲਵਰ ਕੱਢਦਾ ਹੈ ਅਤੇ ਟਰੱਕ ਡਰਾਈਵਰ ਦੇ ਗੋਲੀਆਂ ਮਾਰ ਦਿੰਦਾ ਹੈ, ਜਿਸ ਕਰਕੇ ਟਰੱਕ ਡਰਾਈਵਰ ਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਵੱਡਾ ਕਾਂਡ ਹੋਇਆ ਹੈ ਗੁਰਦਾਸਪੁਰ ਵਿਖੇ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਗੋਲੀਆਂ ਮਾਰਨ ਤੋਂ ਬਾਅਦ ਜਦ ਗੋਲੀ ਵੱਜਦੀ ਹੈ ਉਸਦੀ ਮੌਤ ਹੋ ਗਈ, ਅਤੇ ਫਿਰ ਟਰੱਕ ਡਰਾਈਵਰ ਦੇ ਨਾਲ ਜਿਹੜੇ ਸਾਥੀ ਸਨ, ਹੋਰ ਟਰੱਕ ਡਰਾਈਵਰ ਅਤੇ ਟਰੱਕ ਡਰਾਈਵਰ ਦਾ ਪਰਿਵਾਰ ਮੌਕੇ 'ਤੇ ਪਹੁੰਚਦਾ ਹੈ। ਆੜਤੀਏ ਦੀ ਗੱਡੀਆਂ ਜਿਹੜੀਆਂ ਨੇ, ਨਾਲ ਸਕੋਰਪੀਓ ਹੋ ਗਈ, ਕ੍ਰਿਟਾ ਹੋ ਗਈ, ਇਹ ਗੱਡੀਆਂ ਭੰਨ ਦਿੱਤੀਆਂ ਜਾਂਦੀਆਂ ਨੇ। ਅਤੇ ਹੁਣ FCI ਦੇ ਬਾਹਰ ਟਰੱਕ ਡਰਾਈਵਰ ਦਾ ਪਰਿਵਾਰ ਧਰਨੇ 'ਤੇ ਬੈਠ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਮੱਖਣ ਮਸੀਹ ਹੋਈ ਹੈ। ਮੱਖਣ ਟਰੱਕ ਡਰਾਈਵਰ ਸੀ, ਆੜਤੀਏ ਦਾ ਨਾਮ ਹਰਪਾਲ ਸਿੰਘ ਦੱਸਿਆ ਜਾ ਰਿਹਾ ਹੈ, ਅਤੇ ਇਹਨਾਂ ਦੇ ਵਿਚਕਾਰ ਟਰੱਕ ਨਾਲ ਗੱਡੀ ਟਕਰਾਉਣ ਨੂੰ ਲੈ ਕੇ ਗਾਲੀ ਗਲੋਚ ਹੋਇਆ, ਜਿਸ ਤੋਂ ਬਾਅਦ ਆੜਤੀਆ ਹਰਪਾਲ ਸਿੰਘ ਅੱਗ ਬਬੂਲਾ ਹੋ ਗਿਆ। ਉਸਨੇ ਰਿਵੋਲਵਰ ਕੱਢਿਆ ਅਤੇ ਡਰਾਈਵਰ ਮੱਖਣ ਸਿੰਘ ਨੂੰ ਗੋਲੀ ਮਾਰਤੀ, ਜਿਸ ਕਰਕੇ ਉਸਦੀ ਮੌਕੇ 'ਤੇ ਹੀ ਮੌਤ ਹੋ ਗਈ ਹੈ। ਤਾਂ FCI ਦੇ ਗੋਦਾਮ ਦੇ ਬਾਹਰ, ਫੂਡ ਕਾਰਪੋਰੇਸ਼ਨ ਆਫ ਇੰਡੀਆ ਦੇ ਗੋਦਾਮ ਬਾਹਰ ਧਰਨਾ ਲਗਾ ਦਿੱਤਾ ਹੈ ਡਰਾਈਵਰ ਮੱਖਣ ਸਿੰਘ ਦੇ ਪਰਿਵਾਰ ਨੇ। ਜਾਂਚ ਪੜਤਾਲ ਹੈ ਜਿਹੜੀ ਉਹ ਪੁਲਿਸ ਕਰ ਰਹੀ ਹੈ। ਵੱਡੇ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਵੀ ਮੌਕੇ 'ਤੇ ਪਹੁੰਚੇ, ਜਿਹੜੇ ਗੁੱਸਾਏ ਮ੍ਰਿਤਕ ਦੇ ਪਰਿਵਾਰਕ ਮੈਂਬਰ ਸਨ ਉਹਨਾਂ ਨੇ ਆੜਤੀਏ ਦੀ ਗੱਡੀਆਂ ਭੰਨ ਦਿੱਤੀਆਂ। ਤਾਂ ਬੇਹੱਦ ਵੱਡਾ ਕਾਂਡ ਹੋਇਆ ਹੈ ਮੌਕੇ 'ਤੇ ਜਿਹੜੇ ਚਸ਼ਮਦੀਦ ਸੀ, ਆਓ ਉਹਨਾਂ ਤੋਂ ਜਾਣਦੇ ਹਾਂ, ਪਰਿਵਾਰਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਮੌਕੇ 'ਤੇ ਕੀ ਮਾਹੌਲ ਬਣਿਆ ਹੈ। ਆਪਣੇ ਮਾਲਕ ਘੜੋ ਸੱਦਿਆ ਵਾ ਜੀ, ਸਾਰੀਆਂ ਆੜਤੀਆਂ ਨੇ ਗੋਲੀਆਂ ਮਾਰੀਆਂ ਹੁੰਦਿਆਂ ਤੇ ਮੁੜ ਕੇ ਭੱਜ ਗਏ ਆ ਜੀ, ਕਾਣਾ ਛੱਡ ਗਏ ਆ ਸਾਜਨ ਨਾਲ। ਬਾਕੀ ਉਹਦੀ ਫੋਟੋ ਇਹਦੇ ਵਿੱਚ ਆ, ਸ਼ੋ ਕਰੋ ਕਿਥੋਂ ਅਸਲਾ ਹੋ ਗਿਆ, ਸਾਡਾ ਚਾਚਾ ਮਾਰਿਆ ਉਹਨੂੰ ਵੀ ਮਾੜਾ ਜੀ, ਫਿਰ ਉਹਦਾ ਫੈਸਲਾ ਹੋਏਗਾ। ਬਸ ਚੁੱਕਣਾ ਕੀ ਹਾਲ ਆ, ਇੱਕ ਪਾਸੇ ਸਰਕਾਰਾਂ ਸਾਡੇ ਤੇ ਕਾਨੂੰਨ ਥੋਪਣ ਦੀ ਆ, ਦੂਜੇ ਸਾਡੇ ਫੜ ਫੜ ਬੰਦਿਆਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਕਿੱਧਰ ਦਾ ਇਨਸਾਫ ਆ? ਆਪਣਾ ਘਰ ਪਤਾ ਨੀ ਕਿੱਦਾਂ ਚਲਾ ਰਹੇ, ਇੱਕ ਬੱਚਾ ਵੇਖੋ ਮਾੜੇ ਝਾਤੀਆਂ ਮਾਰੇ, ਮਾਵਾਂ ਦਾ ਕੀ ਹਾਲ ਬਣਿਆ ਵਿੱਚ ਵੀ ਗੋਲੀਆਂ ਚੱਲ ਰਹੀਆਂ। ਗੱਡੀ ਬਣ ਲੱਗੇ ਸੀ ਇਹਨਾਂ ਦੀ ਗੱਡੀ ਗੇਟ 'ਚ, ਠੀਕ ਹੈ। ਉਸ ਤੋਂ ਬਾਅਦ ਇਹ ਮੁੰਡਾ ਆਇਆ ਅਤੇ ਇਹਦੀ ਗੱਡੀ ਗਲਤ ਸੀ, ਇਹਨੇ ਪਿਛਲੇ ਟਾਇਰਾਂ 'ਚ ਮਾੜੀ ਉਹਦੀ ਗੱਡੀ ਆਉਣੀ, ਠੀਕ ਹੈ। ਬੈਂਸਰ ਵਧਾਈ ਹੋਈ, ਉਹਨੇ ਫੋਨ ਕੀਤਾ ਅਤੇ ਮੁੰਡੇ ਆ ਕੇ ਕਾਰ ਲੈ ਕੇ, ਇਹਨੇ ਪੁੱਛਿਆ ਕਿਸੇ ਕੋਲ ਨਹੀਂ, ਆਣ ਕੇ ਰਿਵਾਲਵਰ ਕੱਢੇ ਗੋਲੀਆਂ ਚਲਾ ਤੀਆਂ।
ਟਾਇਰ ਪਾੜ ਤਾ ਮੇਰੇ ਭਰਾ ਵਾਲੀ ਗੱਡੀ ਦਾ, ਉਹ ਗੱਡੀ ਦਾ ਮਾੜਾ ਬੰਪਰ ਭੱਜ ਗਿਆ। ਹਾਂ ਜੇ ਉਹਨੇ ਕਿਹਾ ਟਾਇਰ ਪਾੜ ਗਿਆ ਫੈਸਲਾ ਕਰ ਦੇਣੇ, ਮੇਰਾ ਭਰਾ ਨੇ ਹੱਥ ਜੋੜਿਆ ਗਾੜੀ, ਆੜਤੀ ਨੇ ਆਣ ਕੇ ਪਿਸਤੌਲ ਕੱਢ ਕੇ ਤੇ ਗੋਲੀਆਂ ਮਾਰਤੀਆਂ ਤਿੰਨ। ਮਾਲਕ ਨੇ ਸੱਦਿਆ ਆਪਣੇ ਆੜਤੀਆਂ ਨੂੰ, ਮਾਲਕ ਕੀ ਨਾਂ ਜੀ ਆੜਤੀ ਦਾ? ਆਹ ਗੱਲ ਹੋਈ, ਆੜਤੀ ਦਾ ਕੀ ਨਾਂ? ਸਾਜਣ ਕਹਿੰਦੇ ਸਰ, ਸਾਜਣ। ਮਾਲਕ ਦਾ ਕੀ ਨਾਮ ਆ ਜਿਨ੍ਹਾਂ ਨੇ ਸੱਦੇ? ਉਹ ਹਰਪਾਲ ਹੈ। ਹਾਂਜੀ, ਤੇ ਫਿਰ ਉਸ ਤੋਂ ਬਾਅਦ ਕਿੰਨੀਆਂ ਗੋਲੀ? ਤਿੰਨ ਗੋਲੀਆਂ ਮਾਰੀਆਂ ਨੇ ਕਾਰ ਚ, ਮੇਰੇ ਭਰਾ ਨੇ ਪਿਸਤੌਲ ਵੀ ਫੜਿਆ ਦੇ ਹੱਥ ਚੋਂ ਵੀ ਗੋਲੀ ਨਾ ਮਾਰੇਗਾ ਨਾ ਮਾਰੇਗਾ, ਜਿੱਦਾਂ ਪਿਸਤੌਲ ਡੱਪਦੀਆਂ। ਤੇ ਕਿੰਨੀਆਂ ਗੋਲੀ ਲੱਗੀ? ਤਿੰਨ। ਹੁਣ ਕਿੱਥੇ ਆ ਮਰੀਜ਼? ਹਸਪਤਾਲ ਆ ਜੀ, ਡੈਥ ਹੋ ਗਈ ਜੀ। ਡੈਥ ਹੋ ਗਈ ਜੀ? ਬੰਦੇ ਮੈਂ ਵੱਡਾਂਗਾ ਉਹਨੂੰ ਇੱਥੇ ਹੀ ਰੋਡ 'ਚ।